ਸਟਾਰਟ। ਬਰਤਾਨੀਆ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਮਾਰਗਰੇਟ ਥੈਚਰ ਆਪਣੇ ਦੇਸ਼ ਦੇ ਮੁਖੀ ਦੇ ਤੌਰ 'ਤੇ ਕੱਲ੍ਹ ਪਹਿਲੀ ਵਾਰ ਭਾਰਤ ਪਹੁੰਚ ਰਹੇ ਹਨ। ਡੰਡਿੰਗ ਉਹ ਇਸ ਤੋਂ ਪਹਿਲਾਂ ਵੀ ਦੋ ਵਾਰੀ ਭਾਰਤ ਆ ਚੁੱਕੇ ਹਨ। 1973 ਵਿੱਚ ਜਦੋਂ ਉਹ ਬਰਤਾਨੀਆ ਦੇ ਵਿੱਦਿਆ ਮੰਤਰੀ ਸਨ ਅਤੇ 1976 ਵਿੱਚ ਜਦੋਂ ਉਹ ਬਰਤਾਨਵੀ ਪਾਰਲੀਮੈਂਟ ਵਿੱਚ ਵਿਰੋਧੀ ਦਲ ਦੇ ਨੇਤਾ ਸਨ। ਡੰਡਿੰਗ ਦੋਵੇਂ ਵਾਰੀ ਉਹਨਾਂ ਦੀ ਮੁਲਾਕਾਤ ਸ਼੍ਰੀਮਤੀ ਇੰਦਰਾ ਗਾਂਧੀ ਨਾਲ ਹੋਈ ਸੀ। ਡੰਡਿੰਗ 1978 ਵਿੱਚ ਸ਼੍ਰੀਮਤੀ ਗਾਂਧੀ ਫਿਰ ਉਹਨਾਂ ਨੂੰ ਲੰਡਨ ਵਿੱਚ ਮਿਲੇ ਸਨ ਅਤੇ ਇਸ ਤੋਂ ਪਿੱਛੋਂ ਬੈਲਗ੍ਰੇਡ ਵਿੱਚ ਪ੍ਰਧਾਨ ਟੀਟੋ ਦੇ ਅੰਤਿਮ ਸੰਸਕਾਰ ਸਮੇਂ ਵੀ ਉਹ ਮਿਲੇ ਸਨ। ਡੰਡਿੰਗ ਆਸ ਕੀਤੀ ਜਾਂਦੀ ਹੈ ਕਿ ਦੋਹਾਂ ਦੇਸ਼ਾਂ ਦੇ ਇਸਤਰੀ ਨੇਤਾ ਮਹੱਤਵਪੂਰਨ ਅੰਤਰਰਾਸ਼ਟਰੀ ਮਾਮਲਿਆਂ ਬਾਰੇ ਵਿਚਾਰ ਵਟਾਂਦਰਾ ਕਰਨਗੇ। ਡੰਡਿੰਗ ਕਈ ਮਸਲਿਆਂ ਉੱਤੇ ਉਹਨਾਂ ਵਿਚਕਾਰ ਮਤਭੇਦ ਵੀ ਮੌਜੂਦ ਹਨ। ਡੰਡਿੰਗ ਸ਼੍ਰੀਮਤੀ ਥੈਚਰ ਨੂੰ ਬਹੁਤ ਮਜ਼ਬੂਤ ਨੇਤਾ ਸਮਝਿਆ ਜਾਂਦਾ ਹੈ, ਜਦਕਿ ਸ਼੍ਰੀਮਤੀ ਗਾਂਧੀ ਵੀ ਉਹਨਾਂ ਨਾਲੋਂ ਘੱਟ ਨਹੀਂ ਹਨ। ਡੰਡਿੰਗ ਰਾਸੀ ਹਲਕਿਆਂ ਦਾ ਖਿਆਲ ਹੈ ਕਿ ਇਸ ਗੱਲਬਾਤ ਦੇ ਦੌਰਾਨ ਅਫਗਾਨਿਸਤਾਨ ਦੀ ਸਮੱਸਿਆ, ਅਮਰੀਕਾ ਵੱਲੋਂ ਪਾਕਿਸਤਾਨ ਨੂੰ ਹਥਿਆਰਾਂ ਦੀ ਸਪਲਾਈ ਖਾੜੇ ਅਤੇ ਹਿੰਦ ਮਹਾਂਸਾਗਰ ਵਿੱਚ ਵੱਡੀਆਂ ਤਾਕਤਾਂ ਦੇ ਫੌਜੀ ਅੱਡੇ, ਪੂਰਬੀ ਅਤੇ ਪੱਛਮੀ ਦੇਸ਼ਾਂ ਦੇ ਸੰਬੰਧ ਅਤੇ ਹੋਰ ਅੰਤਰਰਾਸ਼ਟਰੀ ਸਮੱਸਿਆਵਾਂ ਉੱਤੇ ਵਿਚਾਰ ਵਟਾਂਦਰਾ ਹੋਵੇਗਾ। ਡੰਡਿੰਗ ਸ਼੍ਰੀਮਤੀ ਥੈਚਰ ਪਿੱਛੇ ਜਿਹੇ ਅਮਰੀਕਾ ਹੋ ਕੇ ਆਏ ਹਨ। ਡੰਡਿੰਗ ਉਹ ਪ੍ਰਧਾਨ ਰੇਗਨ ਨਾਲ ਹੋਈ ਗੱਲਬਾਤ ਬਾਰੇ ਸ਼੍ਰੀਮਤੀ ਗਾਂਧੀ ਨੂੰ ਸੂਚਿਤ ਕਰਨਗੇ। ਡੰਡਿੰਗ ਇਸ ਗੱਲਬਾਤ ਦਾ ਮਹੱਤਵ ਪ੍ਰਧਾਨ ਰੇਗਨ ਦੇ ਸਰਕਾਰ ਵੱਲੋਂ ਪਾਕਿਸਤਾਨ ਨੂੰ ਹੋਰ ਫੌਜੀ ਇਮਦਾਦ ਦੇਣ ਕਾਰਨ ਹੋਰ ਵੀ ਵੱਧ ਗਿਆ ਹੈ। ਡੰਡਿੰਗ ਭਾਰਤ ਸਰਕਾਰ ਬਰਤਾਨੀਆ ਵੱਲੋਂ ਅੰਤਰਰਾਸ਼ਟਰੀ ਖੇਤਰ ਵਿੱਚ ਵਧੇਰੇ ਅਸਰ ਭਰਪੂਰ ਰੋਲ ਅਦਾ ਕਰਨ ਦੀ ਆਸ ਰੱਖਦੀ ਹੈ। ਡੰਡਿੰਗ ਖਾਸ ਤੌਰ 'ਤੇ ਫਰਾਂਸ, ਪੱਛਮੀ ਜਰਮਨੀ ਅਤੇ ਕੁਝ ਹੋਰ ਦੇਸ਼ਾਂ ਬਾਰੇ ਜੋ ਯੂਰਪੀਅਨ ਇਕਨੋਮਿਕ ਕਮਿਊਨਿਟੀ ਦੇ ਮੈਂਬਰ ਹਨ। ਬਰਤਾਨੀਆ, ਫਰਾਂਸ ਅਤੇ ਪੱਛਮੀ ਜਰਮਨੀ ਕਿਸੇ ਵੱਡੇ ਤਾਕਤ ਨਾਲ ਜੁੜ ਜਾਣਾ ਚਾਹੁੰਦੇ ਹਨ। ਡੰਡਿੰਗ ਭਾਰਤ ਸਰਕਾਰ ਇਸ ਗੱਲ ਨੂੰ ਪਸੰਦ ਨਹੀਂ ਕਰੇਗੀ ਕਿ ਸ਼੍ਰੀਮਤੀ ਥੈਚਰ ਭਾਰਤ ਅਮਰੀਕੀ ਨੀਤੀ ਬਾਰੇ ਆਪਣਾ ਪੱਖ ਬਦਲਣ ਦੀ ਵਕਾਲਤ ਕਰਨ, ਸਗੋਂ ਇਸ ਦੇ ਉਲਟ ਭਾਰਤ ਚਾਹੁੰਦਾ ਹੈ ਕਿ ਅੱਜ ਦੀ ਅੰਤਰਰਾਸ਼ਟਰੀ ਸਥਿਤੀ ਬਾਰੇ ਭਾਰਤ ਦਾ ਜੋ ਪੱਖ ਹੈ ਸ਼੍ਰੀਮਤੀ ਥੈਚਰ ਉਸ ਉੱਤੇ ਖੁੱਲ੍ਹੇ ਦਿਲ ਨਾਲ ਵਿਚਾਰ ਕਰੇ। ਡੰਡਿੰਗ ਇਸ ਸੰਬੰਧ ਵਿੱਚ ਸ਼੍ਰੀਮਤੀ ਗਾਂਧੀ ਅਤੇ ਉਹਨਾਂ ਦੇ ਸਲਾਹ ਕਾਰ ਦਾ ਦ੍ਰਿਸ਼ਟੀਕੋਣ ਬੜਾ ਸਪਸ਼ਟ ਹੈ ਅਤੇ ਅਫਗਾਨਿਸਤਾਨ ਸੰਬੰਧੀ ਉਹਨਾਂ ਦੇ ਵਿਚਾਰ ਵਿੱਚ ਕੋਈ ਸ਼ੱਕ ਨਹੀਂ ਹੈ। ਡੰਡਿੰਗ ਭਾਰਤ ਸਰਕਾਰ ਇਸ ਗੱਲ ਨੂੰ ਕਦੇ ਵੀ ਪਸੰਦ ਨਹੀਂ ਕਰਦਾ ਕਿ ਅਮਰੀਕਾ ਅਫਗਾਨਿਸਤਾਨ ਦੇ ਸਮੱਸਿਆ ਵਿੱਚ ਦਖਲ ਦੇਵੇ ਅਤੇ ਪਾਕਿਸਤਾਨ ਨੂੰ ਹਥਿਆਰ ਸਪਲਾਈ ਕਰੇ, ਕਿਉਂਕਿ ਇਸ ਨਾਲ ਦੁਨੀਆ ਦੇ ਇਸ ਹਿੱਸੇ ਵਿੱਚ ਅਸਥਿਰਤਾ ਦੀ ਹਾਲਤ ਪੈਦਾ ਹੋ ਜਾਵੇਗੀ। ਡੰਡੀ